भी इस बार विसाखी न हर एक सिख ने नानक का जो नाम लैण वाला है दुनिया के किसी भी कोने च बैठा है आनंदपुर जरूर पुजे। दिन चुनिया कलगीधर पिता ने विसाखी का, क्योंकि विसाखी के दिन की बड़ी महानता है। सब तो पहली महानता तो यह है कि धन गुरु नानक साहब पातशाह जी का प्रकाश पुरब जोड़ा है वह विसाख का, भावें असं कत्तक मनाने वह विसाख का। हम तुम वेखो ना, असं भी जो कोई कार्य प्रोग्राम करना हो दिन देखने भी कि चंगा है, तो जो पता लग जाए अजकल गुरु का कोई प्रकाश पुरब तो कहने आ गुरु के प्रकाश दिहाड़ा है, यह तो दिन ही बड़ा वधिया है, आ दिन आप कम कर लें। होर भी विसाख में बड़े सारे काम गुरु नानक के घर च होए हुए ने। एक मैं होर बेनती कर दिना, सिख कहिंदे पातशाह गुरु अमरदास जी भी नानक जी ने बड़ी दूर तौर पर सिक्खी का प्रचार किया, तो सानू तो पता नहीं किहड़ा सिख कित्थे बैठा है, पता सानू भी नहीं है, यह भी ख्याल रखना। ते पाछे क्यों ना आपां एक दिन ऐसा मुकर्र करिए जो तो सारे सिख इकट्ठे हो ते सानू पता लग जाए, उन्हां नू भी पता लग जाए भी किहड़ा सिख कित्थे बैठा, किहड़ा सिख की काम करदा, किहड़े सिख दे परिवार दे किन्ने मैंबर ने की गल। मालक ने बहुत वधिया सुझाव है कि पाछे जी ने कहा सिखो दिन भी तुसीं मुकर्र करना, वेखो दिन भी तुसीं मुकर्र, क्योंकि देखो जिवें आपां बच्चियां नू तैयार करदे आ ना सतगुरु भी तो सिख को तैयार करते हैं भी वेखिए इन्हें सोच की है। सिखा ने क्या पातशाह विसाखी ठीक रहेगी, क्योंकि विसाखी गुरु नानक जी का प्रकाश दिहाड़ा होंगे, कि गुरु नानक जी के प्रकाश दिहाड़े से आप सारे कट्ठे होने। और अज भी तुम वेख लो जदों भी कि गुरु नानक साहब सच्चे पातशाह जी का प्रकाश दिहाड़ा होएगा गुरु घर संगत हड़ा के हड़ आ जाते हैं। बाकी गुरु साहबान के प्रकाश दिहाड़िया इन्नी संगत नहीं होंगी जिनी संगत गुरु नानक पातशाह जी के प्रकाश दिहाड़िया इकट्ठी होंगी है। तो विसाखी का जोड़ मेल शुरू हो गया, सिख इकट्ठे होने लग पे। तो सतगुरु गुरु गोबिंद सिंह साहब जी ने हुक्मनामे घले भी हर एक सिख इस बार विसाखी से आनंदपुर साहब जरूर आवे। सात संगत तुम अंदाजा लाओ 80,000 का इकट्ठ उस वेले विसाखी से होया, जदों की लमेरे समय ने महीनिया बद्धी सफर सी, और सफर केड़ा सौखा सी, उदों वध तो वध कोई बैलगड्डी ते आ गया, कोई रथ ते आ गया, कोई घोड़े ते आ गया, कोई बेचारा गरीब पैदल ही तुर पिया, और तुरया भी कदों होएगा, 6 महीने पहलों तुर पिया होना ना। आ गए जी विसाखी पर तख्त श्री केसगढ़ साहब विखे दीवान सजिया होया, संगत का हड़ आया होया, और कई आपस में गलबात कर रहे हैं। गुरु गोबिंद सिंह जी ने विसाखी पर ने सारे सिखां नूं सदया है, कोई खास गल है? कोई पातशाह जी ने खास प्रोग्राम देना है संगत को, कोई खास सुनेहा देना है? हुण जिहड़े भी गलबात करदे अगों जवाब कहिंदा जी पता नहीं हले, ते सतगुरु दसणगे की बणदा है। जदों दीवान केंद्र सारी संगत हाजिर हो गई ते कहिंदे ने धन गुरु गोबिंद सिंह साहिब पातशाह जी ने एक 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 करके 5 वारी 5 शीस मंगे, पंजा जणिआं ने शीश दे दित्ते, जिन्हां नूं असीं पंज प्यारे कहिंदे। पहले भाई दया राम जी आए ने, फिर धर्मदास जी आए ने, फिर हिम्मत सिंह जी आए ने, फिर मोहकम सिंह जी आए ने, फिर साहब सिंह जी आए ने। जिहड़ा जिहड़ा खड़ा हुंदा गया मेरे मालक धन गुरु गोबिंद सिंह साहब जी उन्हें पहले उहदा नाम पुछदे, हाँ भाई तेरा नाम की है? अच्छा मेरा नाम दया राम है। कित्थों आया? लाहौर तो। हुण तुसीं वेखो लाहौर तो आया दया राम, ते बाणी अंदर लाहौर दे बारे पता की लिखे, लाहौर शहर जहर
ਕਹਿਰ ਸਵਾ ਪਹਿਰ। ਲਾਹੌਰ 'ਚ ਦਇਆ ਨਹੀਂ ਹੈ, ਉੱਥੇ ਸਵਾ ਪੈਰ ਦਿਨ ਚੜ੍ਹੇ ਵੀ ਪਸ਼ੂਆਂ ਦੀ ਕੱਟ ਵੱਢ ਹੁੰਦੀ ਹੈ। ਜ਼ਹਿਰ ਕਹਿਰ। ਪਰ ਅਮਰਦਾਸ ਜੀ ਨੇ ਇੱਕ ਗੱਲ ਹੋਰ ਵੀ ਲਿਖੀ ਹੈ, ਕਹਿੰਦੇ ਨੇ ਲਾਹੌਰ ਸ਼ਹਿਰ ਅੰਮ੍ਰਿਤਸਰ ਸ਼ਕਤੀ ਦਾ ਘਰ। ਪਾਚ ਕਹਿੰਦੇ ਜਿਹੜਾ ਲਾਹੌਰ ਸ਼ਹਿਰ ਸੀ ਨਾ, ਇਹ ਹੁਣ ਜ਼ਹਿਰ ਕਹਿਰ ਨਹੀਂ ਰਹਿ ਗਿਆ, ਇਹ ਸ਼ਕਤੀ ਦਾ ਘਰ ਬਣ ਗਿਆ। ਅਸੀਂ ਇਸ ਪੰਕਤੀ ਨੂੰ ਮਾਫ ਕਰਨਾ, ਕੇਵਲ ਅੰਮ੍ਰਿਤਸਰ ਦੇ ਨਾਲ ਦਰਬਾਰ ਸਾਹਿਬ ਦੇ ਨਾਲ ਜੋੜ ਕੇ ਰੱਖਤੀ ਵੀ ਇਹ ਗੁਰੂ ਸਾਹਿਬ ਜੀ ਨੇ ਅੰਮ੍ਰਿਤਸਰ ਬਾਰੇ ਕਿਹਾ, ਜਦਕਿ ਅਮਰਦਾਸ ਜੀ ਨੇ ਤੇ ਗੋਇੰਦਵਾਲ ਨਗਰ ਵਸਾਇਆ ਸੀ, ਉਦੋਂ ਤੇ ਅੰਮ੍ਰਿਤਸਰ ਵਸਿਆ ਵੀ ਨਹੀਂ ਸੀ। ਮਾਲਕ ਕਹਿੰਦੇ ਨੇ ਹੁਣ ਲਾਹੌਰ ਕੀ ਬਣ ਗਿਆ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਇਹ ਹੁਣ ਸਿਫਤਾਂ ਦਾ ਘਰ ਬਣ ਗਿਆ ਲਾਹੌਰ, ਇੱਥੇ ਮਾਲਕ ਦੀਆਂ, ਨਿਰੰਕਾਰ ਦੀਆਂ, ਅਕਾਲ ਪੁਰਖ ਦੀਆਂ ਸਿਫਤਾਂ ਆਉਣ ਲੱਗ ਪਈਆਂ। ਕਿਉਂ? ਕਿਉਂਕਿ ਲਾਹੌਰ ਦੇ ਵਿੱਚ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਦੇਖੋ ਉੱਥੋਂ ਦਇਆ ਆਈ ਹੈ। ਦੂਜੇ ਨੂੰ ਪੁੱਛਿਆ, ਹਾਂ ਭਾਈ ਤੇਰਾ ਨਾਮ ਧਰਮਦਾਸ ਹੈ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਹਸਤਨਾਪੁਰ ਦੇ। ਹਸਤਨਾਪੁਰ ਨੂੰ ਦਿੱਲੀ ਕਿਹਾ ਜਾਂਦਾ ਹੈ, ਤੇ ਉਹ ਹਸਤਨਾਪੁਰ ਹੈ ਜਿੱਥੇ ਜੂਆ ਖੇਡਿਆ ਗਿਆ ਹੈ ਨਾ, ਬੜੇ ਦਾਅ ਪੇਚ ਚੱਲਦੇ ਨੇ। ਤੋ ਦਿੱਲੀ ਨੂੰ ਰਾਜਨੀਤੀ ਦੀ ਕਿੱਲੀ ਕਿਹਾ ਜਾਂਦਾ ਹੈ, ਪਹਿਲੀ ਗੱਲ। ਔਰ ਦੂਸਰੀ ਗੱਲ, ਦਿੱਲੀ ਦੇ ਅੰਦਰ ਧਰਮ ਨਾਮ ਦੀ ਕੋਈ ਚੀਜ਼ ਨਹੀਂ ਹੈ ਨਾ। ਦਿੱਲੀ ਦੇ ਤਖ਼ਤ ਤੇ ਬੈਠਣ ਵਾਲਾ ਜਿਹੜਾ ਵੀ ਰਾਜਾ, ਉਹਨੂੰ ਬੜੀ ਕਤਲੋ ਗਾਰਤ ਕਰਨੀ ਪੈਂਦੀ ਸੀ ਤਾਂ ਦਿੱਲੀ ਦਾ ਤਖ਼ਤ ਮਿਲਦਾ ਸੀ। ਜੇ ਔਰੰਗਜ਼ੇਬ ਬੈਠਾ ਹੈ ਆਪਣੇ ਬਾਪ ਨੂੰ ਕੈਦ ਕਰਕੇ, ਭਰਾਵਾਂ ਨੂੰ ਮਾਰ ਕੇ ਦਿੱਲੀ ਦੇ ਤਖ਼ਤ ਤੇ ਬੈਠਾ ਹੋ। ਦਿੱਲੀ ਰਾਜਨੀਤੀ ਦੀ ਕਿੱਲੀ, ਉੱਥੇ ਬਹੁਤ ਸਾਰੇ ਧਾਰਮਿਕ ਵਿਅਕਤੀਆਂ ਨੂੰ ਔਰੰਗਜ਼ੇਬ ਦੇ ਵੱਲੋਂ ਕਤਲ ਕੀਤਾ ਗਿਆ, ਔਰ ਉਹਨਾਂ ਨੂੰ ਜਿਹੜੇ ਸੱਚ ਬੋਲਣ ਵਾਲੇ ਨੇ। ਸਰਮਦ ਦੇਖੋ, ਬਾਕੀ ਕਤਲਾਂ ਨੂੰ ਤਾਂ ਭਾਵੇਂ ਦੁਨੀਆ ਭੁੱਲ ਵੀ ਜਾਏ, ਪਰ ਜਿਹੜਾ ਸਰਮਦ ਦਾ ਫਕੀਰ ਦਾ ਕਤਲ ਕਰਵਾਇਆ ਉਹਨੂੰ ਥੋੜ੍ਹੀ ਕੋਈ ਭੁੱਲ ਸਕਦਾ। ਹੋਇਆ ਪਤਾ ਕੀ ਸੀ? ਇੱਕ ਦਿਨ ਔਰੰਗਜ਼ੇਬ ਆਇਆ ਨਮਾਜ਼ ਪੜ੍ਹਨ ਵਾਸਤੇ, ਸ਼ਾਹੀ ਇਮਾਮ ਨੇ ਨਮਾਜ਼ ਪੜ੍ਹਾਉਣੀ ਹੈ। ਜਦੋਂ ਸ਼ਾਹੀ ਇਮਾਮ ਨੇ ਨਮਾਜ਼ ਸ਼ੁਰੂ ਕੀਤੀ, ਸਰਮਦ ਨਾ ਨਮਾਜ਼ ਵਿੱਚ ਛੱਡ ਕੇ ਤੁਰ ਗਿਆ। ਹੁਣ ਉੱਥੇ ਨਮਾਜ਼ ਵਿੱਚ ਛੱਡ ਕੇ ਜਾਣਾ ਗੁਨਾਹ ਹੈ, ਅਤੇ ਸਰਮਦ ਨੇ ਗੁਨਾਹ ਕੀਤਾ। ਅਸੀਂ ਤਾਂ ਇਹਨਾਂ ਚੀਜ਼ਾਂ ਦਾ ਖਿਆਲ ਹੀ ਨਹੀਂ ਰੱਖਦੇ ਵੀ ਕੀਰਤਨ ਹੋ ਰਿਹਾ, ਪਾਠ ਹੋ ਰਿਹਾ, ਕਥਾ ਹੋ ਰਹੀ ਹੈ, ਜਦ ਮਰਜ਼ੀ ਆਈ ਮੱਥਾ ਟੇਕਿਆ ਉੱਠ ਕੇ ਚੱਲ ਗਏ, ਜਦ ਮਰਜ਼ੀ ਆਈ ਅਰਦਾਸ ਹੈ ਵਿੱਚ ਆ ਕੇ ਆਪਾਂ ਨੇ ਮੱਥਾ ਟੇਕ ਲਿਆ, ਹੈ ਨਾ, ਹੁਕਮਨਾਮਾ ਹੋ ਰਿਹਾ ਵਿੱਚੇ ਪ੍ਰਸ਼ਾਦ ਲੈ ਕੇ ਚੱਲ ਗਏ, ਅਸੀਂ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ। ਜਦੋਂ ਕਿ ਮੈਂ ਇੱਕ ਨਹੀਂ ਅਨੇਕਾਂ ਵਾਰ ਬੇਨਤੀ ਕੀਤੀ ਹੈ, ਸੰਗਤ ਜੀ ਜਦੋਂ ਤੁਸੀਂ ਆਉਂਦੇ ਹੋ, ਜੇ ਪਾਠ ਹੋ ਰਿਹਾ, ਕੀਰਤਨ ਹੋ ਰਿਹਾ, ਭਾਵੇਂ ਕਥਾ ਹੋ ਰਹੀ ਹੈ, ਇੱਕ ਨਿਯਮ ਬਣਾ ਲਓ ਕਿ ਮੈਂ ਪਾਠ 'ਤੇ ਆਇਆ, ਇੱਕ ਸ਼ਬਦ ਪੂਰਾ ਸੁਣ ਕੇ ਜਾਣਾ ਹੈ। ਜੇ ਮੈਂ ਕੀਰਤਨ 'ਤੇ ਆਇਆ, ਇੱਕ ਸ਼ਬਦ ਪੂਰਾ ਸੁਣ ਕੇ ਜਾਣਾ। ਜੇ ਮੈਂ ਕਥਾ 'ਤੇ ਆਇਆ, ਘੱਟੋ ਘੱਟ ਇੱਕ ਗੱਲ ਤਾਂ ਮੈਂ ਪੂਰੀ ਸੁਣ ਕੇ ਜਾਵਾਂ। ਜੇ ਮੈਂ ਅਰਦਾਸ ਵਿੱਚ ਆਇਆ ਤਾਂ ਘੱਟੋ ਘੱਟ ਅਰਦਾਸ ਵਿੱਚ ਸ਼ਾਮਿਲ ਤਾਂ ਹੋਵਾਂ, ਅਤੇ ਜੇ ਕਿਤੇ ਮੈਂ ਹੁਕਮਨਾਮੇ ਵੇਲੇ ਆ ਗਿਆ ਤਾਂ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੂਰਾ ਹੁਕਮਨਾਮਾ 'ਤੇ ਸੁਣ ਕੇ ਜਾਵਾਂ। ਸਰਮਦ ਨੂੰ ਪਕੜ ਲਿਆ, ਤੂੰ ਨਮਾਜ਼ ਕਿਉਂ ਛੱਡ ਕੇ ਗਿਆ? ਉਹ ਕਹਿੰਦਾ ਇਮਾਮ ਸਾਹਿਬ, ਤੁਹਾਡਾ ਆਪਣਾ ਹੀ ਧਿਆਨ ਨਮਾਜ਼ ਵਿੱਚ ਨਹੀਂ ਸੀ, ਅਤੇ ਜੇ ਹੁਣ ਪੜ੍ਹਾਉਣ ਵਾਲੇ ਦਾ ਧਿਆਨ ਨਾ ਹੋਵੇ ਤਾਂ ਪੜ੍ਹਨ ਵਾਲਾ ਕੀ ਕਰੇਗਾ? ਇਹ ਵੀ ਖਿਆਲ ਰੱਖਣਾ, ਜੇ ਪੜ੍ਹਾਉਣ ਵਾਲੇ ਦਾ ਧਿਆਨ ਨਹੀਂ ਹੈ ਤਾਂ ਪੜ੍ਹਨ ਵਾਲੇ ਦਾ ਤਾਂ ਲੱਗੇ ਨਾ ਲੱਗੇ ਕੀ ਫਰਕ ਪੈਂਦਾ।
ਉਹ ਕਹਿੰਦੇ ਤੁਹਾਡੇ ਧਿਆਨ ਵਿੱਚ ਪਤਾ ਕੀ ਚੱਲ ਰਿਹਾ ਸੀ ਵੀ ਅੱਜ ਔਰੰਗਜ਼ੇਬ ਆਇਆ ਨਮਾਜ਼ ਤੇ ਔਰ ਇਹ ਮੇਰੀ ਨਮਾਜ਼ ਸੁਣ ਕੇ ਮੈਨੂੰ ਵਿਸ਼ੇਸ਼ ਇਨਾਮ ਦੇਵੇਗਾ ਵੀ ਤੂੰ ਇਨਾਮ ਔਰੰਗਜ਼ੇਬ ਤੋਂ ਲੈਣਾ ਕਿ ਖੁਦਾ ਤੋਂ ਲੈਣਾ ਪਰ ਹੁੰਦਾ ਹੀ ਹੈ ਨਾ ਹੁਣ ਇੱਥੇ ਕੋਈ ਆ ਜਾਏ ਵੱਡਾ ਰਾਜਨੀਤਿਕ ਵਿਅਕਤੀ ਤੂੰ ਕੀਰਤਨ ਕਰ ਰਿਹਾ ਹੋਵੇ ਕਥਾ ਕਰ ਰਿਹਾ ਹੋਵੇ ਇਹਦਾ ਧਿਆਨ ਤੇ ਜਾਏਗਾ ਨਾ ਲੈ ਵੀ ਬੰਦਾ ਵਿਅਕਤੀ ਆਏਗਾ ਆਇਆ ਤੇ ਕੁਝ ਨਾ ਕੁਝ ਦੇ ਕੇ ਜਾਊਗਾ ਮੈਂ ਇਹਦੇ ਤੇ ਪ੍ਰਭਾਵ ਪਾਵਾਂ ਜਦਕਿ ਅਸੀਂ ਪ੍ਰਭਾਵ ਆਪਣੇ ਆਪ ਦੇ ਪਾਈਏ ਨਾ ਜਦੋਂ ਉਹਨੇ ਸੱਚ ਬੋਲਿਆ ਇਮਾਮ ਹੋਰ ਸੜ ਗਿਆ ਜਿਵੇਂ ਨਾਨਕ ਜੀ ਨੇ ਕਿਹਾ ਸੀ ਨਾ ਮੈਂ ਕਿਹਦੇ ਨਾਲ ਨਮਾਜ਼ ਪੜ੍ਹਦਾ ਤੁਹਾਡੇ ਤੇ ਮਨ ਹੀ ਹਾਜ਼ਰ ਨਹੀਂ ਸਨ ਸਰਮਦ ਫਕੀਰ ਨੂੰ ਔਰੰਗਜ਼ੇਬ ਨੇ ਕਤਲ ਕਰਵਾ ਦਿੱਤਾ ਤੋ ਦਿੱਲੀ ਦੇ ਅੰਦਰ ਧਰਮ ਦੀ ਕੋਈ ਬਾਤ ਨਹੀਂ ਹੈ ਉਸੇ ਦਿੱਲੀ ਵਿੱਚ ਧਰਮ ਦੀ ਰਾਖੀ ਕਰਨ ਵਾਸਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਆਪਣੀ ਸ਼ਹਾਦਤ ਦੇਣੀ ਪਈ ਔਰ ਸਤਿਗੁਰ ਦੀ ਸ਼ਹਾਦਤ ਤੋਂ ਬਾਅਦ ਉੱਥੋਂ ਵੇਖੋ ਧਰਮ ਚੰਦਾ ਹੈ ਮਾਲਕ ਜੀ ਨੇ ਉੱਥੇ ਵੀ ਬੀਜ ਪਾਤਾ ਚਲੋ ਜੀ ਤੀਸਰੇ ਬੰਦੇ ਨੂੰ ਆਵਾਜ਼ ਮਾਰੀ ਔਰ ਤੀਸਰਾ ਬੰਦਾ ਖੜਾ ਹੋਇਆ ਮਾਲਕ ਕਹਿੰਦੇ ਤੂੰ ਵੀ ਆਪਣਾ ਨਾਂ ਦੱਸ ਭਾਈ ਕਹਿੰਦਾ ਜੀ ਮੇਰਾ ਨਾਮ ਹਿੰਮਤ ਚੰਦ ਹੈ ਤੂੰ ਕਿੱਥੋਂ ਆਇਆ ਇਹ ਬੜੀ ਦੂਰੋਂ ਆਇਆ ਸੀ ਬੰਦਾ ਦੇ ਜਗਨਨਾਥਪੁਰੀ ਹਿੰਦੂਆਂ ਦੀਆਂ ਸੱਤ ਪੁਰੀਆਂ ਨੇ ਸੱਤਾਂ ਚ ਪੁਰੀ ਹੈ ਜਗਨਨਾਥਪੁਰੀ ਹੁਣ ਜਗਨਨਾਥਪੁਰੀ ਜਿਹੜੀ ਹੈ ਨਾ ਉਹਦੇ ਬਾਰੇ ਗਾਥਾ ਹੈ ਕਹਿੰਦੇ ਨੇ ਕਿਸੇ ਸ਼ਿਕਾਰੀ ਨੇ ਕ੍ਰਿਸ਼ਨ ਜੀ ਨੂੰ ਮਾਰ ਦਿੱਤਾ ਉਹਨਾਂ ਦੇ ਪੈਰਾਂ 'ਚ ਪਦਮ ਸੀ ਚਲੋ ਮਰਨ ਤੋਂ ਬਾਅਦ ਉੱਥੇ ਪਏ ਰਹੇ ਸਰੀਰ ਸੜ ਗਲ ਗਿਆ ਕਿਸੇ ਨੇ ਉਹ ਇਕੱਠੀਆਂ ਕੀਤੀਆਂ ਅਸ਼ਥੀਆਂ ਤੇ ਉਹਨੂੰ ਦਬਾ ਤੀਆਂ ਉੱਥੋਂ ਦੇ ਰਾਜੇ ਦੇ ਸੁਪਨੇ ਵਿੱਚ ਆਏ ਉਹਨੇ ਖੁਦਾਈ ਕਰਾਈ ਔਰ ਉਹ ਅਸਥੀਆਂ ਮਿਲ ਗਈਆਂ ਤੇ ਉਹ ਹੁਣ ਮੰਦਰ ਬਣਵਾਉਣ ਲੱਗਾ ਚਲੋ ਜੀ ਚੰਗੀ ਗੱਲ ਹੈ ਜਦੋਂ ਮੰਦਰ ਬਣਵਾਉਣ ਲੱਗਾ ਤੇ ਜਿਸ ਵਿਅਕਤੀ ਨੇ ਮੰਦਰ ਬਣਾਉਣਾ ਸ਼ੁਰੂ ਕੀਤਾ ਉਹ ਕਹਿੰਦਾ ਜੀ ਮੇਰੀ ਇੱਕ ਸ਼ਰਤ ਹੈ ਕੀ ਸ਼ਰਤ ਹੈ ਜਦੋਂ ਮੈਂ ਕੰਮ ਕਰਾਂਗਾ ਜਦੋਂ ਤੱਕ ਮੇਰਾ ਕੰਮ ਮੁਕੰਮਲ ਨਹੀਂ ਹੋਏਗਾ ਕਿਸੇ ਨੇ ਅੰਦਰ ਝਾਤੀ ਨਹੀਂ ਮਾਰਨੀ ਜਿੱਦਣ ਕਿਸੇ ਨੇ ਝਾਤੀ ਮਾਰਤੀ ਮੈਂ ਕੰਮ ਛੱਡ ਕੇ ਤੁਰ ਜਾਂਦਾ ਠੀਕ ਹੈ ਤੇਰੀ ਸ਼ਰਤ ਮਨਜ਼ੂਰ ਹੈ ਲਾ ਤਾਂ ਬੰਦਾ ਤਕਰੀਬਨ 15 ਕੁ ਦਿਨ ਹੋਏ ਰਾਜਾ ਬੇਸਬਰਾ ਹੋ ਗਿਆ ਪਰ ਉਹਨੇ ਜਾ ਕੇ ਝਾਤੀ ਮਾਰ ਲਈ ਉਹ ਕੰਮ ਛੱਡ ਕੇ ਤੁਰ ਗਿਆ ਜੋ ਉਹਦੇ ਨਾਲ ਕਮਿਟਮੈਂਟ ਕੀਤੀ ਸੀ ਤੇ ਹੁਣ ਕੰਮ ਛੱਡ ਕੇ ਜਦੋਂ ਤੁਰ ਗਿਆ ਤੇ ਕਹਿੰਦੇ ਨੇ ਉਹ ਜਗਨਨਾਥ ਦੀ ਸਾਰੀ ਮੂਰਤੀ ਬਣ ਗਈ ਬਾਹਾਂ ਰਹਿ ਗਈਆਂ ਬਾਹਾਂ ਨਹੀਂ ਬਣੀਆਂ ਮੈਨੂੰ ਮਾਫ ਕਰਿਓ ਗਿਆਨੀ ਗਿਆਨ ਸਿੰਘ ਨੇ ਇੱਕ ਗੱਲ ਲਿਖੀ ਹੋਈ ਹੈ ਵੀ ਸਿੱਖ ਜਿਹੜੇ ਨੇ ਨਾ ਜਗਨਨਾਥ ਕੋ ਟੁੰਡਾ ਭੱਖ ਹੈ ਤੇ ਜਗਨਨਾਥ ਨੂੰ ਟੁੰਡਾ ਕਹਿੰਦੇ ਨੇ ਹੁਣ ਜਿਹਦੇ ਹੱਥ ਨੇ ਉਹਨੂੰ ਤੇ ਟੁੰਡਾ ਕਹਿਣਾ ਨਾ ਪਰ ਸੱਚ ਸੁਣਨਾ ਬੜਾ ਔਖਾ ਹੈ ਉਹਦੀਆਂ ਬਾਹਾਂ ਨਹੀਂ ਹੈ ਤੇ ਬਾਹਾਂ ਤੇ ਹਿੰਮਤ ਹੈ ਬਾਹਾਂ ਜਿਹੜੀਆਂ ਨੇ ਉਹ ਤੇ ਹਿੰਮਤ ਹੈ ਨਾ ਤੇ ਮਾਲਕ ਨੇ ਦੇਖੋ ਜਿੱਥੇ ਹਿੰਮਤ ਨਹੀਂ ਸੀ ਉੱਥੋਂ ਹਿੰਮਤ ਪੈਦਾ ਕਰ ਲਈ ਅਗਲੇ ਨੂੰ ਆਵਾਜ਼ ਮਾਰੀ ਆਓ ਭਾਈ ਕਿਹੜਾ ਆਉਂਦਾ ਅੱਛਾ ਜੀ ਸਾਨੂੰ ਗੁਰੂ ਸਾਹਿਬ ਆਵਾਜ਼ ਮਾਰ ਲੈਣਾ ਨਾ ਮੈਂ ਆਪ ਨਹੀਂ ਉੱਠਣਾ ਮੈਂ ਨਾਲ ਦੇ ਨੂੰ ਕਹਿੰਦਾ ਤੂੰ ਜਾ ਨਾਲ ਦੇ ਕਹਿੰਦਾ ਤੂੰ ਜਾ ਜਿਵੇਂ ਘਰਾਂ 'ਚ ਨਹੀਂ ਹੁੰਦਾ ਕਈ ਵਾਰੀ ਮਾਂ ਬਾਪ ਆਵਾਜ਼ ਮਾਰਦੇ ਨੇ ਧੀਆਂ ਪੁੱਤਰਾਂ ਨੂੰ ਅਤੇ ਜਿਹੜਾ ਆਵਾਜ਼ ਸੁਣ ਲੈਂਦਾ ਉਹ ਆਪ ਨਹੀਂ ਜਾਂਦਾ ਉਹ ਦੂਜੇ ਨੇ ਜਾਤ ਨੂੰ ਬੁਲਾਇਆ ਉਹ ਕਹਿੰਦਾ ਮੇਰਾ ਨਾਂ ਤਾਂ ਲਿਆ ਹੀ ਨਹੀਂ ਮੈਂ ਕਿੱਦਾਂ ਜਾਵਾਂ ਉਹ ਨਹੀਂ ਨਹੀਂ ਤੇਰਾ ਹੀ ਨਾਂ ਲਿਆ ਫਿਰ ਅੱਗੋਂ ਦੇਖੋ ਚਲਾਕੀ ਫਿਰ ਅਸੀਂ ਨਾਂ ਲੈਂਦੇ ਹਾਂ ਨਾਂ ਲੈ ਕੇ ਮੰਮੀ ਜੀ ਤੁਸੀਂ ਨੂੰ ਬੁਲਾਇਆ ਨਾ ਅਸੀਂ ਚਲਾਕੀ ਤਾਂ ਸਾਡੇ ਅੰਦਰ ਬੜੀ ਹੈ ਕਹਿੰਦਾ ਜੀ ਮੈਂ ਮੋਹਕਮ ਸਿੰਘ ਤੂੰ ਕਿੱਥੋਂ ਆਇਆ ਬਾਈ ਪਾਤਸ਼ਾਹ ਜੀ ਮੈਂ ਦੁਆਰਕਾਪੁਰੀ ਤੋਂ ਆਇਆ ਇਹ ਵੀ ਇੱਕ ਪੁਰੀ ਹੈ ਹਿੰਦੂਆਂ ਦੀਆਂ ਸੱਤਾਂ ਪੁਰੀਆਂ 'ਚ ਦੁਆਰਕਾ ਵੀ ਪੁਰੀ ਹੈ ਆਪਾਂ ਬਾਣੀ ਪੜ੍ਹਾਂਗੇ ਬਾਣੀ ਅੰਦਰ ਵੀ ਇੱਕ ਬਚਨ ਹੈ ਦੁਆਰਕਾ ਨਗਰੀ ਕਾਹੇ ਕਿ ਮੰਗੋਲ ਦੁਆਰਕਾਪੁਰੀ ਤੋਂ ਆਇਆ ਮੈਂ ਔਰ ਦੁਆਰਕਾਪੁਰੀ ਦੇ ਅੰਦਰ ਇੱਕ ਕ੍ਰਿਸ਼ਨ ਜੀ ਦਾ ਮੰਦਰ ਹੈ ਉਹ ਮੰਦਰ ਹੈ ਰਣਛੋੜ ਦੇ ਨਾਮ 'ਤੇ ਜਿੱਥੇ ਅਰਜੁਨ ਨੇ
अपना तीर रखता भी मैं नहीं लड़ना, रण छड़ता सी। फिर कृष्ण जी ने उन्हें लाया, भाई छड़ना नहीं है, यह काम आपने पूरा करना, रण छोड़। हुण मैदान केड़ा छड़दा है जिदे अंदर दृढ़ता नहीं है, तो सतगुरु पातशाह जी ने तो दृढ़ता पैदा की थी। और अखीरले नूं जदों आवाज मारी, कहिंदा जी मेरा नाम ते साहिब चंद है। पातशाह कहिंदे तूं कित्थों आया भाई? करनाटका तों। हुण तो तुसीं वेख लो वी कित्थे करनाटक है। जिहड़ा बंदा करनाटक तों आनंदपुर साहिब आया होएगा ਉਹ ਕਿੰਨੇ ਮਹੀਨੇ ਲਾ ਕੇ ਆਇਆ ਹੋਏਗਾ, ਤੇ ਜਿੰਨੇ ਮਹੀਨੇ ਨੂੰ ਆਉਣ ਨੂੰ ਲੱਗੇ ਆ ਉਨੇ ਮਹੀਨੇ ਨੂੰ ਜਾਣ ਨੂੰ ਵੀ ਲੱਗਣਗੇ। ਤੇ ਜੇ ਆਪਾਂ ਮੰਨ ਲਓ ਵੀ 4 ਮਹੀਨੇ ਵਿਲਾਈਏ, 8 ਮਹੀਨੇ ਤੇ ਗਏ ਅਗਲੇ ਦਿਨ, ਸਾਲ ਗੁਰੂ ਦੇ ਪਿੱਛੇ ਲੱਗਿਆ ਕਿ ਨਹੀਂ ਲੱਗਿਆ? ਸਾਨੂੰ ਤੇ ਹੁਣ ਘਰ ਤੋਂ ਗੁਰੂ ਕੇ ਘਰ ਆਉਣ ਕੋਈ ਬਹੁਤਾ ਸਮਾਂ ਲੱਗਦਾ ਹੀ ਨਹੀਂ, ਅਸੀਂ ਫਿਰ ਵੀ ਨਿਕਲਣ ਨੂੰ ਤਿਆਰ ਨਹੀਂ ਹਾਂ। ਪਾਤਸ਼ਾਹ ਜੀ ਨੇ ਪੁੱਛਿਆ ਕਿੱਥੋਂ? ਕਹਿੰਦਾ ਦਾਤਾ ਜੀ ਵਿਦੁਰ ਤੋਂ ਆਇਆ, ਕਰਨਾਟਕ ਤੋਂ। ਹੁਣ ਇਹ ਵਿਦੁਰ ਦੇ ਬਾਰੇ ਵੀ ਕਿਹਾ ਜਾਂਦਾ ਹੈ ਨਾ, ਇੱਕ ਦਾਸੀ ਪੁੱਤਰ ਸੀ। ਵਿਦੁਰ ਨੀਤੀ ਕਈਆਂ ਨੇ ਪੜ੍ਹੀ ਵੀ ਹੋਏਗੀ। ਕ੍ਰਿਸ਼ਨ ਜੀ ਦੇ ਘਰ ਜਾ ਕੇ ਠਹਿਰਦੇ ਸਨ। ਅੱਛਾ, ਕ੍ਰਿਸ਼ਨ ਜੀ ਦੇ ਘਰ ਜਾ ਕੇ ਠਹਿਰਦੇ ਸਨ, ਦੁਰਯੋਧਨ ਔਖਾ ਹੋ ਜਾਂਦਾ ਸੀ। ਆਇਆ ਸੁਣਿਆ ਵਿਦੁਰ ਦੇ ਦੁਰਿਆ ਦਨ ਹੋਏ, ਬੋਲਿਆ ਰੁੱਖਾ ਕਰ ਸਾਡੇ ਛੱਡ ਕੇ ਦਾਸੀ ਦੇ ਘਰ ਜਾ ਕੇ ਸੁੱਖਾ। ਹੁਣ ਤੁਸੀਂ ਵੇਖੋ, ਦਾਸੀ ਪੁੱਤਰ ਸੀ ਉਹ, ਦਾਸੀ ਪੁੱਤਰ ਦੇ ਘਰ ਜਾ ਕੇ ਠਹਿਰਦੇ ਸੀ ਕਿਉਂਕਿ ਉਹਦਾ ਸੁਭਾਅ ਬੜਾ ਚੰਗਾ ਸੀ, ਬੜਾ ਮਿਲਵਰਤਣੀਆ ਸੀ, ਬੜਾ ਪਿਆਰ ਕਰਨ ਵਾਲਾ ਸੀ। ਪਰ ਕ੍ਰਿਸ਼ਨ ਜੀ ਦੇ ਵੱਲੋਂ ਇਹਨੂੰ ਪਿਆਰ ਮਿਲਿਆ, ਮਾਣ ਮਿਲਿਆ, ਸਨਮਾਨ ਮਿਲਿਆ, ਸਤਿਕਾਰ ਮਿਲਿਆ, ਰਾਜ ਨਹੀਂ ਮਿਲਿਆ। ਇਹ ਖਿਆਲ ਰੱਖਣਾ ਜੀ। ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਨੇ ਇਹਨੂੰ ਬਣਾਤਾ ਸਾਹਿਬ ਸਿੰਘ। ਪਰ ਮੇਰੇ ਮਾਲਕ ਨੇ ਗੱਲ ਕਹੀ ਸੀ, ਜਿਨਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਿਦਾਹੀ, ਤਿੰਨੀ ਕੋ ਸਰਦਾਰ ਬਣਾਓ, ਤਬੈ ਗੋਬਿੰਦ ਸਿੰਘ ਨਾਮ ਕਹਾਉ। ਇੱਕ ਮੈਂ ਤੁਹਾਨੂੰ ਗੱਲ ਛੋਟੀ ਜਿਹੀ ਸਾਂਝੀ ਕਰਦਾ, ਖੋਜ ਤੁਸੀਂ ਆਪ ਕਰਕੇ ਵੇਖ ਲਿਓ। ਜਦੋਂ ਵਜ਼ੀਰ ਖਾਨ ਮਰਿਆ